ਥੱਲੇ ਚਲੀਏ ਕਿ ਰਹਿਣ ਦੀਏ? ਇੱਧਰ ਆ ਜਾਓ, ਇੱਧਰ ਆ ਜਾਓ, ਮੈਂ ਇੱਥੇ ਖੜਾ ਹੁੰਦਾ। ਅਸਲਾਮ ਵਾਲੇਕੁਮ। ਹਾਂਜੀ ਭਰਾਵੋ ਜੀ, ਕੀ ਹਾਲ ਚਾਲ? ਇੱਥੇ ਆ ਜਾਓ, ਇੱਥੋਂ ਸਹੀ ਆ ਰਹੀ ਵੀਡੀਓ? ਮੈਂ ਆਇਆ ਸੀ ਪਿਸ਼ਾਵਰ ਮਾਰਬਲ ਦੇ ਸਿਲਸਿਲੇ 'ਚ, ਅੱਗੇ ਵੀ ਚੱਕਰ ਚੁੱਕਰ ਲੱਗਦਾ ਰਹਿੰਦਾ, ਹੁਣ ਵੀ ਆਇਆ ਵਾਂ। ਥੋੜ੍ਹਾ ਇੱਧਰ ਹੋ ਜਾਓ, ਪਾਣੀ ਬੜਾ। ਦਰਿਆਏ ਕਾਬਲ ਤੁਹਾਨੂੰ ਅੱਗੇ ਦਿਖਾਇਆ ਸੀਗਾ ਇੱਕ ਦਫ਼ਾ, ਇੱਥੇ ਮੇਰਾ ਮੋਬਾਈਲ ਗੁਆਚਿਆ ਸੀਗਾ। ਅਗਰ ਸ਼ਾਇਦ ਕਿਸੇ ਨੇ ਨਾ ਦੇਖਿਆ ਹੋਵੇ ਤਾਂ ਮੈਂ ਉਹ ਲਿੰਕ ਜਿਹੜਾ ਦੁਬਾਰਾ ਇਹਦੇ ਨਾਲ ਲਾ ਦਾਂਗਾ, ਦੇਖ ਲੈਣਾ ਤੁਸੀਂ ਲਾਜ਼ਮੀ। ਕਿ ਮੈਂ ਅੱਗੇ ਪਿਛਲੀ ਦਫ਼ਾ ਪਿਸ਼ਾਵਰ ਆਇਆ ਸੀਗਾ ਰੋਜ਼ਿਆਂ ਤੋਂ ਪਹਿਲੇ, ਉਦੋਂ ਮੇਰਾ ਇੱਥੇ ਮੋਬਾਈਲ ਗੁਆਚ ਗਿਆ ਸੀਗਾ। ਪਠਾਣਾ ਨੇ ਵਾਹਵਾ ਮਿਹਨਤ ਮੁਹਨਤ ਕਰਕੇ ਚੋਰ ਲੱਭ ਲਿਆ। ਇਹੀ ਅਗਰ ਪੰਜਾਬ ਦੇ ਵਿੱਚ ਹੁੰਦਾ ਤਾਂ ਚੋਰ ਨਹੀਂ ਸੀ ਲੱਭਣਾ, ਠੀਕ ਹੈ? ਉਦੋਂ ਇਹਦੇ ਵਿੱਚ ਪਾਣੀ ਬੜਾ ਥੋੜ੍ਹਾ ਸੀ ਦਰਿਆ ਦੇ ਵਿੱਚ, ਇਹ ਦਰਿਆ ਹੈਗਾ ਦਰਿਆ ਕਾਬਲ। ਹੁਣ ਇਹਦੇ ਵਿੱਚ ਪਾਣੀ ਦੀ ਸੂਰਤ ਹਾਲ ਆ ਤੁਹਾਡੇ ਸਾਹਮਣੇ, ਪਾਣੀ ਦੀ ਸਪੀਡ ਵੀ ਬੜੀ ਆ। ਜਿੱਦਾਂ ਦੁਬਈ ਦੇ ਵਿੱਚ ਸਲਾਬ ਆਇਆ ਹੋਇਆ, ਬਾਰਿਸ਼ਾਂ ਹੋ ਰਹੀਆਂ ਵਾਂ, ਇੱਥੇ ਵੀ ਸੁਬਹਾ ਦੀ ਇੱਕ ਮਿੰਟ ਨਹੀਂ ਬਾਰਿਸ਼ ਰੁਕੀ, ਕਦੀ ਕਿਤੇ ਘੱਟ ਹੋ ਜਾਂਦੀ ਆ, ਕਦੀ ਕਿਤੇ ਤਾਂ ਆਨੀ ਪਾ ਦਿੰਦੀ ਬਾਰਿਸ਼। ਤੁਹਾਨੂੰ ਮੈਂ ਉਹ ਦਿਖਾਉਂਦਾ ਇੱਕ ਮਿੰਟ, ਇੱਧਰ ਕਰਿਓ ਆਹ ਵਾਲਾ, ਆਹ ਚੀਜ਼, ਆਹ ਇੱਕ ਮਿੰਟ ਇੱਥੇ ਖੜੇ ਹੋ ਕੇ, ਆਹ ਪੱਥਰ। 3-4 ਦਿਨ ਪਹਿਲੇ ਮੈਨੂੰ ਪਠਾਨ ਨੇ ਵੀਡੀਓ ਭੇਜੀ ਸੀ, ਪਾਣੀ ਇੱਥੇ ਤੱਕ ਆਇਆ ਹੋਇਆ ਸੀ, ਇਹਨੂੰ ਪਾਣੀ ਲੱਗਿਆ ਹੋਇਆ ਸੀਗਾ। ਹੁਣ ਪਾਣੀ ਦੀ ਹਾਈਟ ਚੈੱਕ ਕਰ ਲਓ ਉਹਨੂੰ, ਪਾਣੀ ਨੀਵਾਂ ਕਿੰਨਾ ਵਾ, ਅਤੇ ਇੱਥੇ ਤੱਕ ਪਾਣੀ ਆ ਗਿਆ ਸੀਗਾ। ਇਹ ਤਕਰੀਬਨ ਕੋਈ 40 ਫੁੱਟ ਉੱਚਾ ਹੋਣਾ ਵਾ, ਅਤੇ ਜਿਹੜੀ ਮੈਂ ਅੱਜ ਤੋਂ ਤਕਰੀਬਨ 2-3 ਮਹੀਨੇ ਪਹਿਲੇ ਵੀਡੀਓ ਬਣਾਈ ਸੀਗੀ, ਉਹਦਾ ਵੀ ਲਿੰਕ ਲਾਵਾਂਗਾ, ਅਤੇ ਤੁਹਾਨੂੰ ਉਹਦੇ 'ਚ ਵੀ ਪਤਾ ਚੱਲ ਜਾਏਗਾ ਪਾਣੀ ਕਿੰਨਾ ਸੀਗਾ। ਤਕਰੀਬਨ ਇਹਦੇ ਅੱਧ ਤੱਕ ਪਾਣੀ ਸੀਗਾ, ਮਾੜਾ ਮੋਟਾ ਨਾਰਮਲ ਜਿਹਾ ਨਾ। ਦਰਿਆ ਦੀ ਜਿਹੜੀ ਨੀਚੇ ਵਾਲੀ ਸਤਾ ਉਹ ਵੀ ਨਜ਼ਰ ਆਉਂਦੀ ਸੀ, ਹੁਣ ਤਾਂ ਦਰਿਆ ਨੇ ਓਏ ਹੋਏ ਸਪੀਡ ਬੜੀ ਹੈ, ਅਤੇ ਪਾਣੀ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਵਾ। ਪਠਾਨ ਦੇ ਦੱਸਣ ਦੇ ਬਕੋਲ ਈਦ ਤੋਂ ਦੂਸਰੇ ਦਿਨ ਇੱਥੇ ਦਰਿਆਏ ਕਾਬਲ ਦੇ ਵਿੱਚ ਅੱਗੇ ਇੱਕ ਪਾਰਕ ਆ, ਉਹਦੇ ਉੱਤੇ ਲਿਫਟ ਵੀ ਲੱਗੀ ਹੋਈ ਆ, ਅਤੇ ਕਸ਼ਤੀ ਦੇ ਨਾਲ ਵੀ ਲੋਕ ਨਾ ਇਹਨੂੰ ਪਾਰ ਕਰਦੇ ਆ। ਕਸ਼ਤੀ ਦੇ ਵਿੱਚ ਲੋਕ ਬੈਠੇ ਸੀਗੇ, ਲੋਕ ਜ਼ਿਆਦਾ ਸੀਗੇ, ਵਜ਼ਨ ਦੀ ਵਜ੍ਹਾ ਤੋਂ ਕਸ਼ਤੀ ਸਾਰੀ ਡੁੱਬ ਗਈ। ਉਹਦੇ ਵਿੱਚੋਂ ਕੋਈ ਇੱਕ ਦੋ ਬਚਿਆ ਵਾ, ਇੱਕ ਦੋ ਉੱਥੇ ਪਤਾ ਨਹੀਂ ਚੱਲਿਆ ਕਿੱਧਰ ਗਏ ਕਿੱਧਰ ਨਹੀਂ, ਕਿਉਂਕਿ ਪਾਣੀ ਇਹਦੇ ਵਿੱਚ ਬਹੁਤ ਜ਼ਿਆਦਾ ਵਾ। ਸਾਈਡਾਂ 'ਤੇ ਕਿਹੜਾ ਇਹਦੇ ਕੋਲ ਕਿਹੜਾ ਕੋਈ ਸਹਿਰਾ ਇਲਾਕਾ ਵਾ, ਇਹਦੇ ਸਾਈਡਾਂ ਦਾ ਹੈਗਾ ਪੱਥਰ, ਪੱਥਰ ਦੇ ਨਾਲ ਪਾਣੀ ਵੱਜ ਵੱਜ ਕੇ ਇਹਦੀ ਸਪੀਡ ਹੋਰ ਜ਼ਿਆਦਾ ਤੇਜ਼ ਹੋ ਜਾਂਦੀ ਆ। ਕਸ਼ਤੀ ਡੁੱਬਣ ਤੋਂ ਬਾਅਦ ਵਿੱਚ ਕੋਈ ਇੱਕ ਦੋ ਬਚੇ, ਬਾਕੀ ਸਾਰੇ ਅੱਲਾ ਨੂੰ ਪਿਆਰੇ ਹੋ ਗਏ। ਅੱਲਾ ਤਾਲਾ ਜਿਹੜੇ ਅੱਲਾ ਨੂੰ ਪਿਆਰੇ ਹੋ ਗਏ, ਅੱਲਾ ਤਾਲਾ ਉਹਨਾਂ ਨੂੰ ਜੰਨਤ ਫਿਰਦੌਸ ਆਲਾ ਮੁਕਾਮ ਅਤਾ ਫਰਮਾਏ। ਬਾਕੀ ਜਿਹੜੇ ਮੁਸਲਮਾਨ ਹੈਗੇ, ਅੱਲਾ ਤਾਲਾ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਹਿਫਜ਼ੋ ਮਾਨ 'ਚ ਰੱਖੇ। ਇਹਦੇ ਵਿੱਚ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਕੋਈ 7-8 ਮਹੀਨੇ ਆਪਣੇ ਪੰਜਾਬ ਵੱਲ ਉੱਧਰ ਆਇਆ ਹੋਇਆ ਸੀ, ਸਲਾਬ ਆਇਆ ਸੀ, ਹੈਡ ਸਲਾਮ ਹੈਡ ਸੁਲੇਮਾਨ ਕੀ, ਪਾਣੀ ਨੇ ਅੰਨ ਪਾਇਆ ਪਿਆ ਸੀਗਾ। ਇਸੇ ਤਰ੍ਹਾਂ ਹੀ ਐਜ਼ ਆਪਾਂ ਇੱਧਰ ਪਿਸ਼ਾਵਰ ਵੱਲ ਸਲਾਬ ਆਇਆ ਹੋਇਆ ਵਾ, ਚਾਰ ਸੱਦਾ ਨੁਸ਼ਹਿਰੇ ਵੱਲ ਅਦਰਿਆਏ ਕਾਬਲ ਜਿੰਨਾ ਵੀ ਆਉਣਾ ਸਾਰਾ ਉੱਧਰੋਂ ਆਉਂਦਾ ਵਾ, ਅਤੇ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ, ਅਤੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਪਏ ਆ। ਕੱਲ੍ਹ ਪਰਸੋਂ ਮੈਂ ਵੀਡੀਓ ਦੇਖਦਾ ਪਿਆ ਸੀਗਾ, ਇੱਕ ਵੀਡੀਓ ਦੇ ਵਿੱਚ ਵੀ ਮੱਝਾਂ ਰੁੜੀ ਜਾਂਦੀਆਂ ਸੀ ਦਰਿਆਏ ਕਾਬਲ ਦੇ ਵਿੱਚ, ਇੱਥੋਂ ਲੱਗਦਾ ਵਾ ਅਸੀਂ ਤਾਂ ਇੱਥੇ ਮੌਕੇ 'ਤੇ ਖੜ੍ਹੇ ਹਾਂ, ਬਹੁਤ ਡੂੰਘਾ ਪਾਣੀ ਹੈ, ਤਕਰੀਬਨ ਕੋਈ 100-150 ਫੁੱਟ ਹਾਈਟ ਹੈ ਇਹਦੇ ਨੀਚੇ। ਅੱਲਾ ਤਾਲਾ ਸਭ ਸਾਰੇ ਮੁਸਲਮਾਨਾਂ ਨੂੰ ਆਪਣੇ ਹਿਫਜ਼ ਇਮਾਨ 'ਚ ਰੱਖੇ। ਜਿਹੜੀ ਦਰਿਆ ਦੀ ਪੱਲੀ ਸਾਈਡ 'ਤੇ ਤੁਹਾਨੂੰ ਸ਼ਾਇਦ ਕੋਈ ਮਾੜਾ ਮੋਟਾ ਨਜ਼ਰ ਆਉਂਦਾ ਹੋਵੇ, ਉਹ ਕਣਕ ਬੀਜੀ ਹੋਈ ਆ, ਪੀਲੀ ਪੀਲੀ ਨਾ ਬੰਨਿਆਂ 'ਤੇ।
ਆਪਣੇ ਵਾਲੀ ਪੰਜਾਬ ਵਾਲੀ ਸਾਈਡ ਤੇ ਉਧਰ ਤਕਰੀਬਨ ਕਣਕਾਂ ਤਿਆਰ ਵਾ, ਇੱਧਰ ਹਜੇ ਕੋਈ 15-20 ਦਿਨ ਕਣਕਾਂ ਨੇ ਲੈ ਜਾਣੇ ਆ। ਉਧਰ ਗਰਮੀ ਦੀ ਵਜ੍ਹਾ ਤੋਂ ਜ਼ਿਆਦਾ ਤਿਆਰ ਹੋ ਗਈਆਂ, ਕਈ ਲੋਕਾਂ ਨੇ ਉੱਥੇ ਸਾਰੀਆਂ ਕਣਕਾਂ ਕੁਣਕਾਂ ਵੱਢ ਲਈਆਂ ਵਾ, ਕਈਆਂ ਨੇ ਹਜੇ ਵੱਢਣੀਆਂ ਵਾ। ਇੱਧਰ ਠੰਡਾ ਇਲਾਕਾ ਹੁੰਦਾ, ਇਸ ਵਜ੍ਹਾ ਤੋਂ ਇੱਧਰ ਲੇਟ ਹੁੰਦੀ ਆ। ਇੱਧਰ ਹਜੇ ਪਿਸ਼ਾਵਰ ਵੱਲ ਕਣਕਾਂ ਦੀ ਵੀ ਜਿਹੜੀ ਬਾਰਿਸ਼ ਹੁੰਦੀ ਪਈ ਸੁਬਹਾ ਦੀ, ਕਣਕ ਵਿਚਾਰੀ ਦਾ ਕੀ ਬਚਣਾ ਵਾ। ਅਤੇ ਮੁਲਕੀ ਹਾਲਾਤ ਅੱਗੇ ਉੱਦਾਂ ਦੇ, ਜਿਨ੍ਹਾਂ ਨੇ ਕੋਈ ਮਾੜੀ ਮੋਟੀ ਬੀਜੀ ਆ, ਰੇਟ ਅੱਗੇ ਪੂਰੇ ਸੂਰੇ ਆ, ਅਤੇ ਕਣਕ ਦਾ ਖਰਚਾ ਕਿੰਨਾ ਹੋਇਆ ਵਾ। ਇਸ ਦੁਆ ਕਰੋ ਕਿ ਜਿਹੜੀ ਵੀ ਬਾਰਿਸ਼ ਆ, ਅੱਲਾਹ ਤਾਲਾ ਰਹਿਮਤ ਦੀ ਬਾਰਿਸ਼ ਬਰਸਾਵੇ, ਕਿ ਮੁਸਲਮਾਨਾਂ ਨੂੰ ਨੁਕਸਾਨ ਨਾ ਹੋਵੇ। ਹਜੇ ਵੀ ਇੱਥੇ ਬੱਦਲ ਇੱਦਾਂ ਸਪੀਡ ਦੇ ਵਿੱਚ ਜਾ ਰਹੇ ਆ, ਜਿੱਦਾਂ ਪਾਣੀ ਨੀਚੇ ਸਪੀਡ ਦੇ ਵਿੱਚ ਜਾ ਰਿਹਾ। ਮੈਂ ਪਠਾਨ ਨੂੰ ਨਾਲ ਲੈ ਗਿਆ, ਮੈਂ ਕਿਹਾ ਮੋਬਾਈਲ ਮੋਬੂਲ ਪਕੜ ਦੇ ਨਾਲੇ, ਇੱਥੇ ਤੁਹਾਨੂੰ ਦਿਖਾ। ਆ ਸਮੀ ਬਾਈ, ਆ ਜਿਹੜਾ ਹੈਗਾ ਇੱਥੇ ਮਿੱਟੀ ਰੋਡ ਦੀ ਤੇਰੀ ਨਾ ਦਰਿਆ 'ਚ, ਇਹਨਾਂ ਹੋ ਗਿਆ ਆਪਾਂ ਲੋਕਾਂ ਦੀਆਂ ਖਬਰਾਂ ਦਿੰਦੇ ਹਾਂ, ਬਾਅਦ 'ਚੋਂ ਆਪਣੀ ਖਬਰ ਆਈ ਹੋਵੇ। ਆ ਜਿਹੜੀ ਨਾਲ ਨਾਲ ਤੁਹਾਨੂੰ ਆ ਖੱਡੇ ਪਏ ਹੋਏ ਨਜ਼ਰ ਆਉਂਦੇ ਪਏ, ਸਾਰੇ ਆ ਪਾਣੀ ਦੀ ਵਜ੍ਹਾ ਤੋਂ ਹੀ ਆ। ਉਹ ਪਾਣੀ ਕਾਲੇ ਪੱਥਰਾਂ ਤੱਕ ਗਿਆ ਸੀਗਾ, ਅਤੇ ਹੁਣ ਪਾਣੀ ਦੀ ਹਾਈਟ ਦੇਖ ਲਓ, 40-50 ਫੁੱਟ ਦਾ ਇੰਨਾ ਵੀ ਫਰਕ ਆ 3-4 ਦਿਨ ਦੇ ਵਿੱਚ, ਅਤੇ ਜਿਹੜਾ ਇਸ ਤੋਂ ਵੀ ਪਾਣੀ ਨੀਚੇ ਗਿਆ ਹੋਇਆ ਸੀਗਾ। ਕੈਮਰੇ ਦੇ ਵਿੱਚ ਪਾਣੀ ਦੀ ਇੰਨੀ ਜ਼ਿਆਦਾ ਸਪੀਡ ਨਹੀਂ ਨਜ਼ਰ ਆ ਰਹੀ ਜਿੰਨੀ ਇੱਥੇ ਰੀਅਲ ਦੇ ਵਿੱਚ ਅਸੀਂ ਦੇਖ ਰਹੇ ਹਾਂ ਨਾ, ਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ। ਇਹਦੇ ਨਾਲ ਹੀ ਅੱਗੇ ਇੱਕ ਦਰਿਆ ਸਿੰਧ ਮਿਲਦਾ ਵਾ, ਦੋਨਾਂ ਦਾ ਪਾਣੀ ਵੀ ਅਲੱਗ ਅਲੱਗ ਆ। ਇਨਸ਼ਾਅੱਲਾ ਇਨਸ਼ਾਅੱਲਾ ਕੱਲ੍ਹ ਜਾਂ ਪਰਸੋਂ ਅਗਲੀ ਆਉਣ ਵਾਲੀ ਵੀਡੀਓ ਮੈਂ ਉਹਦੀ ਬਣਾ ਕੇ ਦਿਖਾਵਾਂਗਾ ਕਿ ਦੋਨੋਂ ਦਰਿਆ ਉੱਥੋਂ ਕਿੱਦਾਂ ਮਿਲਦੇ ਨੇ। ਮੇਰੇ ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਮਜ਼ੀਦ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਇਸ ਵੀਡੀਓ ਨੂੰ ਕਰਨਾ ਲਾਈਕ ਅਤੇ ਸ਼ੇਅਰ। ਇੱਕ ਮਿੰਟ ਹੁਣ ਤੁਹਾਨੂੰ ਇਹ ਲਾਓ ਤੁਸੀਂ, ਹੁਣ ਤੁਸੀਂ ਕਹਿਣਾ ਵਾ ਪਸ਼ਤੋ ਜ਼ਬਾਨ 'ਚ ਕਹਿਣਾ, ਇਸ ਵੀਡੀਓ ਨੂੰ ਕਰ ਦਿਓ ਲਾਈਕ, ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਉਹਨਾਂ ਦਾ ਵੀਡੀਓ ਲਾਈਕ ਕਈ ਆਓ, ਸ਼ੇਅਰ ਕਈ, ਮਜ਼ੀਦ ਆਓ ਉਸਮਾਨ ਬਾਈ ਦਾ ਚੈਨਲ ਦੇ ਦਾ ਲਾਈਕ ਕਈ ਆਓ, ਸ਼ੇਅਰ ਕਈ। ਸਹੀ ਹੈ, ਮਿਹਰਬਾਨੀ। ਜਿਹੜੀ ਬਾਰਿਸ਼ ਦੀ ਸੂਰਤ ਹਾਲ ਹੈ, ਪਾਣੀ ਫਿਰ ਇੱਕ ਅੱਧੇ ਦਿਨ 'ਚ ਜ਼ਿਆਦਾ ਆ ਜਾਣਾ ਵਾ।